उधर वध रही महंगाई को लेकर लोगों का की कहना है, मोगा तो साढ़े पत्रकार रवदीप सिंह की है रिपोर्ट वेखते हैं। पेट्रोल डीजल दियां लगातार वधदियां कीमतों को लेकर जिथे ट्रांसपोर्टेशन है महंगी हुई है तो नाल दी नाल जिहड़ियां सब्जियां दे भाव है वह भी महंगे हुए हैं। तो पिछे एक बार दिखाना चाहवागा अमूनन जिहड़े सब्जियां ते रश देखने मिलता है सवेर के टाइम वह बिल्कुल देखने नहीं मिल रहा। जिहड़े ग्राहक ने वो इत्थे सब्जियां खरीदन नहीं आ रहे हैं। तो पुछदे हां सब्जी विक्रेतियां नूं किन्ना क फर्क जिहड़ा पिया है, किन्ना क फर्क पिया भावां दे विच, जिहड़े प्याज टमाटर की गल कर लईए तां किन्ना क तेज़ होया। जैसे जी खीरे था जी 10 रुपए किलो जी, हम 20-30 रुपये का किलो हो गया जी। और बाकी अरबी था जी 30 रुपए का किलो, सीधा 40 रुपए किलो हो गया जी। टमाटर था 10-20 रुपए किलो, हमने सीधा 40 रुपए किलो हो गया जी। आलू का रेट बढ़ गया है जी। और प्याज भी था 10-12 रुपए किलो, सीधा 15-16 रुपए का किलो हो गया है जी। ग्राहक का कितना फर्क पाया? ग्राहक का तो बहुत ज़्यादा फर्क पै गया है जी महंगा होने से। एक तो पहले लॉकडाउन में मारा जी, उसमें भी ग्राहक नहीं आ रहा था। जो लॉकडाउन भी खुला तो सब्जी महंगा गया, उससे भी ग्राहक घट गया है जी। तो अभी पहले कितने ग्राहक आते थे और अभी कितने ग्राहक हैं? पहले तो आता था ग्राहक, लेकिन अभी उससे जो महंगाई के कारण से कुछ ग्राहक घट गया है जी, बहुत ज़्यादा घट गया है जी महंगाई के कारण से जी। इतने सब्जी खरीदने आए ने लोग, उन्होंने पूछते हैं की कहना उन्होंने, सब्जी खरीदने आए हो जी इतने, अज की भाव मिले, की रेट है? रेट हाई हो रेट दिनों दिन महंगा हो जाता। कल असी लैके से टमाटर वो 10 नहीं से, हूँ अज नो 40 हो गए हैं। हम दिनों दिन तेल महंगा हो सारी सब्जियां महंगी होंगे जा रही। लोगों का भी यही कहना है कि लॉकडाउन दौरान सैलरीज जी है उस कटौती हुई सी, तो उस तो बाद लगातार पेट्रोल डीजल दीमत वादिया गई, तो अज मंडियां के सब्जियों के भाव जोड़े है वह भी वध रहे हैं। तो चाहिए सरकार को कि इस पर गौर फरमावे। कैमरामैन निसार के नाल नवदीप सिंह, जी मीडिया, मोगा। सो सब्जियों के भाव जोड़े वध चुके ने, लोग काफ़ी परेशान हो चुके ने, तो लोगों का यही कहना है कि ये मार है जी दूर ही पई है, तो 60 तो 80 रुपये जोड़े किलो वो हर एक जी सब्जी के भाव उस नाल इजाफा होया। तो धनिया 100 तो 110 तक पहुँच चुके, तो अरबी भी 30 तो 40 हो चुकी है। तो परिवार जिथे ये कह रहे हैं कि जिते पेट्रोल दीआं कीमतां करके दोहरी मार सी, तो होर भी जिहड़ियां कीमतां दा इजाफा इस नाल मुश्किल सामने आ गया। बजम साडे नाल चंडीगढ़ तो लाइव जुड़ चुके हैं। बजम, पहला पेट्रोल दीआं कीमतां, फिर डीजल दीआं कीमतां, तो हुण सब्जियां दीआं कीमतां दा इजाफा आम लोगों ते भारी पै रहा है, तो लोगों का की कहना है? बिल्कुल कृष्ण, इस वक्त असं 17 सैक्टर च खड़े हैं सब्जी मंडी, तुसीं देख सकते हो। जे रश की गल करिए, क्योंकि पहला इन्ना जिहड़ा रश है वह ज्यादा होंदा सी, हुण क्योंकि महंगाई जिस तरीके नाल हो गई है रश जिहड़ा है वह वध गया। पर लोगों का की कहना है, नाल दे नाल सब्जियां जिहड़ियां ने वह महंगियां किस तरीके नाल हो रही ने, सब तो पहला लोगों नाल गल कर लैने हैं, क्योंकि वह असली दसदे ने, महिलावां जिहड़ियां ने वह असली तरीके नाल सब्जी दस सकदे ने कि किन्नियां महंगियां हुई है। मैम जी थोड़ी गल करिए, सब्जी किन्नी महंगी हुई, लगता महंगी हुई है? बड़ी महंगी हुई है जी, बहुत काफी फर्क पे है। जड़े ए प्याज हुणे 25 रुपए, ये मैडम आपने क्या रेट, 20 रुपए, 13 रुपए किलो प्याज लेके गई हूँ पहले, 65 रुपए के, 70 रुपए के 5 किलो, आप 20 रुपए मिल रहे हैं सब, ये प्याज मिल रहे हैं। और कहीं ना कहीं कहीं तुम देख सकते हो जेड़े सब्जी बेचने वाले ने वो भी परेशान ने, तुम देख सकते हो परेशानी देख सकते हो। पर नाल दे नाल मैम जी आलू की बात करें, टमाटर की बात करें, वो कितना महंगा? आलू टमाटर पिछले हफ्ते 20 रुपए किलो था, आज 40 रुपए किलो है। तो बीने कमर तोड़ी है घरों की, हर सब्जी ने किया कितनी महंगी है, मटर 40 60 हो गए, ये देखो आलू ये भी 30 रुपए किलो। बिल्कुल असि देख रहे हैं, इतने सर भी सब्जी ले रहे हैं, सर सब्जी महंगी हुई है थोड़ी सी लगी है? सब्जी महंगी तो है, टमाटर महंगे हो गए 40 रुपए हो गया, नींबू थोड़े सस्ते हो गए 30 रुपए, पर टमाटर ऐसे देख रहे हो तुसी थोड़े जी लेने, मैं तां ही अद्धा किलो लेते भी 40 हो गए। पहले किन्ने लेंदे सी? पहले किलो ही लेंदा सी, हुण अद्धा किलो ले रहे हो क्योंकि टमाटर महंगे हो गए। किन्ना महंगे हो गए, पहले किन्ने हुंदे सी ते हुण किन्ने हो गए? पिछे जे 10 भी आए, 20 भी आए, हुण 40 हो गए, हुण महंगे हो गए ने। ते होर इस तों अलावा होर केड़ी केड़ी सब्जी तुहानू लगदा महंगी होई है? महंगी है गोभी भी, महंगी है 50 रुपए दे रहे हैं, 50 रुपए दी गोभी हो गई है। ते पहला किन्ने दी हुंदी सी? पहले 30 दी मिल जांदी सी,
ਅਸੀਂ ਦੇਖ ਰਹੇ ਹਾਂ ਇੱਥੇ ਵੀ ਜਿਹੜੇ ਲੋਕ ਨੇ ਉਹ ਸਮਾਨ ਲੈ ਰਹੇ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਹਾਂ। ਸਰ ਆਪ ਛਾਂਟ ਛਾਂਟ ਕੇ ਸਮਾਨ ਲੈ ਰਹੇ ਹੈ, ਕਿਤਨੇ ਕਿਤਨੀ ਜੋ ਹੈ ਉਹ ਕਿਤਨੇ ਹੋ ਗਈ ਹੈ ਗੋਭੀ? ਚਾਲੀਸ ਰੁਪਏ ਕਿਲੋ ਬਤਾ ਰਹੇ ਸੀ, ਚਾਲੀਸ ਰੁਪਏ ਕਿਲੋ, ਬੀਸ ਰੁਪਏ ਮਿਲ ਜਾਂਦੇ ਥੇ ਪਹਿਲੇ ਪਹਿਲੇ 20 ਰੁਪਏ ਲੈਤੇ ਥੇ। ਟਮਾਟਰ ਸਭ ਤੋਂ ਜ਼ਿਆਦਾ ਮਹਿੰਗੇ ਹੋਏ ਹੈ, ਇੱਕੋ ਸਿਟੀ ਸੇ ਆਏ ਜੀ, ਇਤਨੀ ਦੂਰ ਸੇ ਯਹਾਂ ਲੈਣੇ ਕੇ ਲਈ। ਵਹਾਂ ਕਾਰਨ ਕਿਆ ਹੈ, ਇਸਕਾ ਕਾਰਨ ਕਿਆ? ਡੀਜ਼ਲ ਮਹਿੰਗੇ ਹੋਣੇ ਕੇ ਕਾਰਨ ਲੱਗ ਰਿਹਾ ਹੈ, ਡੀਜ਼ਲ ਮਹਿੰਗੇ ਹੋਣੇ ਕੇ। ਤੇ ਕਿਤਨੇ ਕਿਤੇ ਕਹਿ ਰਹੇ ਨੇ ਡੀਜ਼ਲ ਮਹਿੰਗੇ ਹੋਣ ਦੇ ਕਰਕੇ ਜਿਹੜਾ ਹੈ ਉਹ ਟਮਾਟਰ ਤੇ ਸਬਜ਼ੀਆਂ ਜਿਹੜੀਆਂ ਮਹਿੰਗੀਆਂ ਹੋ ਰਹੀਆਂ ਹੈ। ਜਿੱਥੇ ਜੇ ਮਹਿਲਾਵਾਂ ਨਾਲ ਗੱਲ ਕੀਤੀ ਅਸੀਂ, ਉਹ ਕਹਿ ਰਹੇ ਨੇ ਕਿ 20 ਰੁਪਏ ਕਿਲੋ ਪਹਿਲਾਂ ਟਮਾਟਰ ਲੈ ਕੇ ਜਾਂਦੇ ਸੀਗੇ ਤੇ ਹੁਣ ਜਿਹੜਾ ਹੈ ਉਹ 40 ਰੁਪਏ ਕਿਲੋ, 50 ਰੁਪਏ ਕਿਲੋ ਜਿਹੜੇ ਨੇ ਤੱਕ ਟਮਾਟਰ ਹੋ ਗਏ ਨੇ। ਤੇ ਕਿਤੇ ਨਾ ਕਿਤੇ ਇਹੀ ਹਾਲ ਬਾਕੀ ਸਬਜ਼ੀਆਂ ਦਾ ਵੀ ਹੈ। ਹਾਲਾਂਕਿ 2-3 ਸਬਜ਼ੀਆਂ ਇਹੋ ਜਿਹੀਆਂ ਨੇ ਜਿਵੇਂ ਨਿੰਬੂ ਦੀ ਗੱਲ ਕਰੀਏ ਉਹ ਸਸਤੇ ਹੋਏ ਨੇ, ਪਰ ਬਾਕੀ ਸਾਰੀ ਸਬਜ਼ੀਆਂ ਜਿਹੜੀਆਂ ਨੇ ਉਹ ਕਾਫੀ ਜ਼ਿਆਦਾ ਮਹਿੰਗੀਆਂ ਹੋ ਗਈਆਂ ਨੇ, ਜਿਹਦਾ ਅਸਰ ਖਾਸ ਤੌਰ ਤੇ ਕਿਚਨ ਤੇ ਆਮ ਇਨਸਾਨ ਦੀ ਜਿਹੜੀ ਹੈ ਰਸੋਈ ਤੇ ਦੇਖਣ ਨੂੰ ਮਿਲੇਗਾ। ਜੀ ਕ੍ਰਿਸ਼ਨ ਬਜ਼ਮ, ਤੁਸੀਂ ਇੱਥੋਂ ਦੇ ਜਿਹੜੇ ਸਬਜ਼ੀਆਂ ਵੇਚਣ ਵਾਲੇ ਨੇ ਜਾਂ ਥੋਕ ਰਿਟੇਲਰ ਨੇ, ਉਹਨਾਂ ਨਾਲ ਵੀ ਗੱਲਬਾਤ ਕਰੋ ਕਿ ਕਾਰਨ ਕੀ ਦੇਖਦੇ ਹੋ ਇਸ ਤਰ੍ਹਾਂ ਦਾ ਇਜ਼ਾਫਾ ਜੋ ਹੋਇਆ, ਸੋ ਕਿ ਵਾਕਈ ਡੀਜ਼ਲ ਦੀਆਂ ਕੀਮਤਾਂ, ਪੈਟਰੋਲ ਦੀਆਂ ਕੀਮਤਾਂ ਵਿੱਚ ਜੋ ਇਜ਼ਾਫਾ ਹੋ, ਉਸ ਕਰਕੇ ਸਬਜ਼ੀਆਂ ਦੇ ਮੁੱਲ ਵੀ ਵੱਧ ਚੁੱਕੇ ਨੇ। ਬਿਲਕੁਲ, ਇਹਨਾਂ ਤੋਂ ਹੀ ਗੱਲ ਕਰਦੇ ਹਾਂ ਜਿਹੜੇ ਕਿ ਸਬਜ਼ੀ ਵੇਚ ਰਹੇ ਨੇ। ਆਪਣੇ ਟਮਾਟਰ ਕਿਤਨੇ ਕੇ ਦੀਏ ਹੈ? ਟਮਾਟਰ ਕਿਤਨੇ ਕੇ ਕਾ ਦੀਏ ਹਮਨੇ ਜੀ? ਹਾਂਜੀ, ਅਭੀ ਨਹੀਂ ਦੀਏ, ਧਰੇ ਹੈ। ਅੱਛਾ, ਧਰੇ ਕਿਤਨੇ ਕੇ ਦੇ, ਕਿਤਨੇ ਕੇ ਹੈ ਯੇ? ਲੈ ਲਓ ਕੋਈ 20 ਰੁਪਏ ਕੇ। 20 ਰੁਪਏ ਕੇ ਬਣਾ ਰਹੇ ਹੈ, ਵਹਾਂ ਪੇ ਵੋ 40 ਕੇ ਵੇਚ ਰਹੇ ਹੈ, 20 ਕੇ ਕਰ ਰਹੇ ਹੈ। ਉਨਕਾ ਉਨਕਾ ਮਾਲ ਕੁਛ ਹੋਰ ਹੈ, ਹਮਾਰਾ ਕੁਛ ਹੋਰ ਹੈ। ਤੋ ਯਹਾਂ ਪਰ ਹੋਰ ਵੀ ਹੈ, ਉਹ ਕਹਿ ਰਹੇ ਨੇ ਕਿ 20 ਰੁਪਏ, ਯਾਨੀ ਕਿਤਨਾ ਕਿਤੇ ਕੈਮਰਾ ਦੇਖ ਕੇ ਵੀ ਕਈ ਵਾਰ ਇਹ ਕਹਿ ਰਹੇ ਨੇ ਕਿ 20 ਰੁਪਏ ਦੇ ਰਹੇ ਹਾਂ, ਉਹਨਾਂ ਦਾ ਮਾਲ ਕੁਛ ਹੋਰ ਹੈ, ਸਾਡਾ ਕੁਛ ਹੋਰ ਹੈ, ਇਹ ਇਹਨਾਂ ਦਾ ਕਹਿਣਾ ਹੈ। ਮਾਲ ਤੋਂ ਵੀ ਦੇਖ ਸਕਦੇ ਹੋ ਤੁਸੀਂ, ਕਿਉਂਕਿ ਲੋਕ ਜਿਹੜੇ ਨੇ ਉਹ ਜਿੱਥੇ 1 ਕਿਲੋ ਲੈ ਕੇ ਜਾਂਦੇ ਸੀਗੇ ਹੁਣ ਅੱਧਾ ਕਿਲੋ ਲੈ ਕੇ ਜਾ ਰਹੇ ਨੇ। ਇਸ ਤਰੀਕੇ ਨਾਲ ਜਿਹੜਾ ਹੈ ਉਹ ਟਮਾਟਰ ਲੈਣਾ ਪੈ ਰਿਹਾ। ਅਸੀਂ ਅੱਗੇ ਵੀ ਚੱਲਦੇ ਹਾਂ, ਮੇਰੇ ਕੈਮਰਾਮੈਨ ਨੂੰ ਕਹੂੰਗਾ ਮੈਂ ਨਾਲ ਨਾਲ ਅੱਗੇ ਆਣ ਤੇ ਇਹਨਾਂ ਨਾਲ ਗੱਲ ਕਰਦੇ ਹਾਂ। ਭਈਆ ਟਮਾਟਰ ਕਿਤਨੇ ਕੇ? ਟਮਾਟਰ 40 ਰੁਪਏ। 40 ਰੁਪਏ ਕੇ? ਤੋ ਕਿਆ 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 ਲੱਗਤਾ ਹੈ ਇਤਨੇ ਮਹਿੰਗੇ ਕੈਸੇ ਹੋ ਗਏ? ਲੋਕ ਕਹਿ ਰਹੇ ਪਹਿਲੇ 20 ਰੁਪਏ ਕੇ ਹੋਤੇ ਥੇ। ਪੈਦਾਵਾਰ ਕਮ ਹੈ ਜੀ, ਪੈਦਾ ਹਾਂ ਜੀ, ਇਹ ਕੀ ਖੇਤਰ ਹੋ ਰਹਾ ਹੈ, ਹਿਮਾਚਲ ਪ੍ਰਦੇਸ਼ ਆਲ ਇੰਡੀਆ ਸਪਲਾਈ। ਪੈਟਰੋਲ ਡੀਜ਼ਲ ਕੀ ਕੀਮਤੇ ਬੜੀ ਹੈ, ਇਸ ਕੀ ਵਜ੍ਹਾ ਸੇ? ਜੀ ਜੀ, ਇਸ ਸੇ ਵੀ ਫਰਕ ਹੈ ਜੀ। ਕਿਤਨਾ ਔਰ ਕੀ ਸਬਜ਼ੀ ਮੇਂ ਫਰਕ ਪੜਾ ਹੈ? ਹਾਂ ਜੀ, ਹਰ ਸਬਜ਼ੀ ਮੇਂ ਫਰਕ ਹੈ। ਪਹਿਲੇ ਇਹ ਬਿਕਤੀ ਥੀ 10-15 ਰੁਪਏ ਕਿਲੋ ਘੀ, ਆਪ ਬਿਕ ਰਹੀ 25-30 ਰੁਪਏ ਕਿਲੋ। ਹਾਂ, ਸਭ ਸਬਜ਼ੀਓ ਮੇਂ ਫਰਕ ਪੜਾ ਜੀ। ਕੀ ਲੱਗਤਾ ਹੈ ਕਬ ਤੱਕ ਕਮ ਹੋਗੇ ਦਾਮ ਇਸਕੇ? ਇਹ ਬਹੁਤ ਜੀ ਸਰ, ਇਹ ਹਾਂਜੀ ਹਾਂਜੀ, ਮੇਰੇ ਕੋ ਬਾਰਿਸ਼ ਹੋ ਕੇ ਬਾਅਦ ਹੋ ਗਏ, ਮੇਰਾ ਖਿਆਲ ਆਈਡੀਆ ਹੈ ਬਾਰਿਸ਼ ਹੋ ਕੇ ਬਾਅਦ ਜੀ। ਸਰ ਜੀ ਜੀ, ਟ੍ਰਾਂਸਪੋਰਟੇਸ਼ਨ ਕੀ ਦਿੱਕਤ ਹੈ, ਆਪ ਇਹ ਕਹਿ ਰਹੇ ਹੈ? ਅੱਜਕੱਲ ਬਾਰਿਸ਼ ਜ਼ਿਆਦਾ ਹੈ, ਬਾਰਿਸ਼ੋ ਕੀ ਵਜ੍ਹਾ ਸੇ ਹਿਮਾਚਲ ਮੇਂ ਪ੍ਰੋਬਲਮ ਜ਼ਿਆਦਾ। ਸਮਾਨ ਕਿਤਨੇ ਆਪ ਕਿਤਨੇ ਟਮਾਟਰ ਕਿਤਨੇ ਕੇ ਲੈ ਜਾ ਰਹੇ ਹੈ? 100 ਰੁਪਏ ਕਾ 2.5 ਕਿਲੋ। 2.5 ਕਿਲੋ ਪਹਿਲੇ ਕਿਤਨੇ ਲੈ ਜਾਤੇ ਥੇ? ਪਹਿਲੇ ਤੋਂ 10-12 ਰੁਪਏ ਘਰ ਮੇਂ ਬਾਹਰ ਹੀ ਆਤੇ ਮੈਂ ਦੇ ਦਿੱਤੇ ਥੇ, ਮੈਂ ਪੰਚਕੂਲਾ ਦੇ ਹੋ। ਕਿਤਨੇ ਕਿਤੇ ਤੁਸੀਂ ਦੇਖ ਸਕਦੇ ਹੋ ਸਸਤੀ ਸਬਜ਼ੀ ਮਿਲੇ, ਉਹਦੇ ਕਰਕੇ ਪੰਚਕੂਲਾ ਮੋਹਾਲੀ ਤੋਂ ਵੀ ਲੋਕ ਆ ਰਹੇ ਨੇ ਤੇ ਚੁਣ ਚੁਣ ਕੇ ਲੈ ਕੇ ਜਾ ਰਹੇ ਨੇ। ਜਿੱਥੇ 1 ਕਿਲੋ ਲੈ ਕੇ ਜਾਂਦੇ ਸੀ, 2 ਕਿਲੋ ਲੈ ਕੇ ਜਾਂਦੇ ਸੀ, ਹੁਣ ਅੱਧਾ ਕਿਲੋ ਲੈ ਕੇ ਜਾ ਰਹੇ ਨੇ। ਤੇ ਤੁਸੀਂ ਫਿਲਹਾਲ ਤਸਵੀਰਾਂ ਦੇਖ ਸਕਦੇ ਹੋ, ਇੱਥੇ ਵੀ ਜਿਹੜਾ ਹੈ ਉਹ ਟਮਾਟਰ ਚੂਜ਼ ਕਰ ਰਹੇ ਨੇ, ਦੇਖ ਕੇ ਕਿ ਟਮਾਟਰ ਕਿਉਂਕਿ ਮਹਿੰਗਾ ਬਹੁਤ ਹੈ, ਉਹ ਧਿਆਨ ਨਾਲ ਦੇਖਣਾ ਪੈ ਰਿਹਾ ਹੈ ਕਿ ਟਮਾਟਰ ਜਿਹੜਾ ਉਹ ਵਧੀਆ ਟਮਾਟਰ ਜਿਹੜਾ ਘਰ ਜਾ ਰਿਹਾ ਹੈ, ਖਰਾਬ ਟਮਾਟਰ ਨਾਲ ਚਲਾ ਜਾਏ ਕਿਉਂਕਿ ਮਹਿੰਗਾਈ ਇੰਨੀ ਵੱਧ ਗਈ ਹੈ। ਪਹਿਲਾਂ ਟਮਾਟਰ 10 ਰੁਪਏ ਕਿਲੋ ਵਿਕਦਾ ਸੀ, 50 ਰੁਪਏ 60 ਰੁਪਏ ਕਿਲੋ ਵਿਕ ਰਿਹਾ। ਪਹਿਲਾਂ 10 ਰੁਪਏ ਕਿਲੋ ਟਮਾਟਰ ਵਿਕਦਾ ਸੀ, ਹੁਣ 50 ਰੁਪਏ 60 ਰੁਪਏ ਵਿਕ ਰਿਹਾ। ਡੀਜ਼ਲ ਦੀ ਕੀਮਤ ਵੱਧ ਗਈ, ਪੈਟਰੋਲ ਦੀ ਕੀਮਤ ਵੱਧ ਗਈ, ਇਸ ਕਰਕੇ ਮੰਡੀ 'ਚ ਟਮਾਟਰ ਨਹੀਂ ਆ ਰਿਹਾ, ਸ਼ਾਰਟ ਪੈ ਰਹੀ ਹੈ ਬਹੁਤ ਜ਼ਿਆਦਾ। ਬਿਲਕੁਲ, ਮੰਡੀ 'ਚ ਟਮਾਟਰ ਨਹੀਂ ਆ ਰਿਹਾ, ਸ਼ਾਰਟੇਜ ਹੈ, ਇਹ ਇਹਨਾਂ ਦਾ ਕਹਿਣਾ। ਤੇ ਹਰ ਵਰਗ ਦੇ ਲੋਕ ਜਿਹੜੇ ਨੇ ਅਸੀਂ ਤੁਸੀਂ ਦੇਖ ਸਕਦੇ ਹੋ ਜਿਹੜੇ ਸਬਜ਼ੀ ਲੈਣ ਆਏ ਨੇ, ਪਰ ਕਿਤਨਾ ਕਿਤੇ ਕੰਪਲੇਂਟ ਜ਼ਰੂਰ ਕਰ ਰਹੇ ਨੇ ਕਿ ਮਹਿੰਗਾਈ ਜਿਹੜੀ ਹੈ ਉਹ ਵੱਧ ਗਈ ਹੈ। ਕੋਰੋਨਾ ਦੀ ਮਾਰ ਪੈ ਰਹੀ ਸੀ ਪਹਿਲਾਂ ਦੇਸ਼ 'ਚ, ਉਸ ਤੋਂ ਬਾਅਦ ਪੈਟਰੋਲ ਡੀਜ਼ਲ ਦੀ ਪੈ ਰਹੀ ਤੇ ਹੁਣ ਜਿਹੜੀ ਸਬਜ਼ੀਆਂ ਦੀ ਮਾਰ ਵੀ ਪੈਣ ਲੱਗ ਗਈ ਹੈ। ਸੋ ਬਿਲਕੁਲ, ਡੀਜ਼ਲ ਅਤੇ ਤੇਲ ਦੀਆਂ ਕੀਮਤਾਂ ਦੇ ਨਾਲ ਨਾਲ ਡਿਮਾਂਡ ਅਤੇ ਸਪਲਾਈ ਦਾ ਇੱਕ ਨਿਜ਼ਮ ਹੁੰਦਾ ਹੈ ਕਿ ਜਦੋਂ ਡਿਮਾਂਡ ਵੱਧ ਜਾਵੇ ਤੇ ਸਪਲਾਈ ਘੱਟ ਜਾਵੇ ਤਾਂ ਆਮ ਹੀ ਹੋ ਜਾਂਦਾ ਕਿ ਰੇਟ ਉਹਦਾ ਵਧਣਾ ਲਾਜ਼ਮੀ ਹੋ ਜਾਂਦਾ। ਬਜ਼ਮ, ਬਹੁਤ ਬਹੁਤ ਧੰਨਵਾਦ ਤੁਹਾਡਾ, ਸ਼ੁਕਰੀਆ, ਤੁਸੀਂ ਸਾਨੂੰ ਲਾਈਵ ਤਸਵੀਰਾਂ ਸਾਂਝੀ ਕੀਤੀਆਂ। ਸੋ ਅਗਲੀ ਖਬਰ